ਹੁਣ ਤੱਕ ਆਪਾਂ 20 ਐਟੋਮਿਕ ਨੰਬਰ ਤੱਕ ਕਰ ਚੁੱਕੇ ਹਾਂ, ਕੈਲਸ਼ੀਅਮ ਤੱਕ ਕਰ ਚੁੱਕੇ ਸੀ। ਇਸ ਲੈਕਚਰ ਜਿਹੜੇ ਬਾਕੀ 10 ਬਚਦੇ ਨੇ ਆਪਾਂ ਉਹ ਕਰਾਂਗੇ, ਉਹਨਾਂ ਦੀ ਕਨਫੀਗਰੇਸ਼ਨ ਲਿਖਣ ਦੀ ਕੋਸ਼ਿਸ਼ ਕਰਾਂਗੇ। ਠੀਕ ਹੈ ਜੀ। ਅਗਲਾ ਜਿਹੜਾ ਐਟੋਮਿਕ ਨੰਬਰ ਆਉਂਦਾ ਜੀ ਸਕੈਂਡੀਅਮ, ਉਹਦਾ ਐਟੋਮਿਕ ਨੰਬਰ ਹੁੰਦਾ 21। ਠੀਕ ਹੈ ਜੀ। ਉਹਨੂੰ ਹੁਣ ਤੁਸੀਂ ਕਿੱਦਾਂ ਲਿਖਣਾ ਹੈ, 1s 2s 2p 3s 3p 4s 3d, ਇੱਥੋਂ ਸ਼ੁਰੂ ਹੋ ਜਾਂਦਾ ਹੈ। ਪਰੋ ਡੱਬੀਆਂ, ਪਰੋ ਪਰੋ ਪਰੋ। ठीक है जी, पढ़ना शुरू करो। 1 2 3 4 5 6 7 8 9 10 11 12 13 14 15 16 17 18 19 20 ਤੇ 21। ठीक है जी। ਉਸ ਤੋਂ ਬਾਅਦ ਆ ਜਾਏਗਾ ਟਾਈਟੇਨੀਅਮ, ਉਹਦਾ ਹੁੰਦਾ ਹੈ 22। 21 ਤੱਕ ਇੱਥੋਂ ਹੀ ਹੈ ਨਾ, ਮੈਂ ਬਾਰ-ਬਾਰ ਪੂਰਾ ਲਿਖਦਾ ਨਹੀਂ ਆਵਾਂਗਾ, ਚਲੋ ਲਿਖ ਦੇਣਾ ਭਾਈ, ਤੁਹਾਨੂੰ ਜਿਹੜਾ ਸਲੋ ਸਮਝ ਆਊਗੀ, ਇਸ ਕਰਕੇ ਮੈਂ ਇਸ ਤਰ੍ਹਾਂ ਹੀ ਤੁਹਾਨੂੰ ਕਰਾਵਾਂਗਾ, ਤੁਹਾਨੂੰ ਸਮਝ ਆਣੀ ਚਾਹੀਦੀ ਹੈ ਭਾਈ। पढ़िए फिर। 1 2 3 4 5 6 7 8 9 10 11 12 13 14 15 16 17 18 19 20 21। ਹੁਣ ਕੁਰਸੀ ਖਾਲੀ ਇੱਥੇ ਬਣਾਵਾਂਗੇ, ਅੱਗੇ ਤੁਹਾਨੂੰ ਪਤਾ ਹੈ ਜਿੰਦਾ ਸਾਰੀ ਕੁਰਸੀਆਂ ਨਹੀਂ ਭਰ ਜਾਂਦੀਆਂ, ਇੱਕੋ ਉੰਡ ਤੱਕ ਆਪਾਂ ਇੱਕੋ ਕੁਰਸੀ 'ਤੇ 2 ਬੰਦੇ ਨਹੀਂ ਬਿਠਾਣੇ। ਵਨੇਡੀਅਮ 23। लिखो जी, 1 2 3 4 5 6 7 8 9 10 11 12 13 14 15 16 17 18 19 20 21 22 ਤੇ 23। ਠੀਕ ਹੈ ਜੀ। ਹੁਣ ਆ ਗਿਆ ਅਗਲਾ ਕ੍ਰੋਮੀਅਮ। ਇਹਦੀ ਕਨਫੀਗਰੇਸ਼ਨ ਤੁਸੀਂ ਇੱਦਾਂ ਲਿਖਣੀ ਹੈ, ਤੁਹਾਡੇ ਦਿਮਾਗ 'ਚ ਇੱਕ ਗੱਲ ਮੈਂ ਬਿਠਾ ਦਾਂਗਾ, 3s 3p 4s 1 2 3 4 5 6 7 8 9 ਤੇ 10 11 12 13 14 15 16 17 18 19। ਹੁਣ ਤੁਸੀਂ ਇੱਥੇ 19 ਰੱਖਣਾ ਹੈ ਤੇ ਬਾਅਦ 'ਚ ਇੱਥੇ ਇੱਕ ਪਾ ਦੇਣਾ। ਇੱਥੋਂ ਕ੍ਰੋਮੀਅਮ ਵਿੱਚ ਤੁਸੀਂ ਤਾਰਾ ਪਾ ਲਓ। ਠੀਕ ਹੈ ਜੀ। ਇਹ 'ਚ ਤੁਸੀਂ ਪਹਿਲਾਂ ਨਹੀਂ ਇਹਨੂੰ ਭਰਨਾ, ਅੱਗੇ ਅੱਗੇ ਭਰ ਦੇਣਾ ਬਸ। 21 22 23 ਕਿਉਂਕਿ ਇੱਦਾਂ ਸਾਰੇ ਅੱਧੇ ਅੱਧੇ ਭਰ ਜਾਂਦੇ, 5 ਕੁਰਸੀਆਂ ਇਕੱਠੇ ਪੈ ਜਾਂਦੇ ਬੰਦੇ। ਠੀਕ ਹੈ। ਇਹ ਕ੍ਰੋਮੀਅਮ ਵਿੱਚ ਇੱਦਾਂ ਦਾ ਤਾਰਾ ਕ੍ਰੋਮੀਅਮ 'ਚ ਪੈਣਾ, ਐਡੀ ਇੱਕ ਛਾਲ ਵੱਜੀ ਕ੍ਰੋਮੀਅਮ 'ਚ ਵੱਜਣੀ ਇੱਦਾਂ ਦੀ, ਅਤੇ ਕਾਪਰ 'ਚ ਵੱਜੇਗੀ। ਅੱਗੇ ਜਾ ਕੇ ਦੇਖਦੇ ਹਾਂ। ਠੀਕ ਹੈ ਜੀ। ਹੁਣ ਇਹ ਨਾ ਸੋਚੋ ਪਹਿਲੇ ਡੰਡੀ ਸਰ ਨੇ ਇੱਥੇ ਪੁੱਠੀ ਇੱਦਾਂ ਮਾਰੀ, ਇਹ ਤੁਸੀਂ ਇਹ ਤਾਂ ਗੱਲ ਇੱਥੇ ਇਹ ਇੱਕ ਗੱਲ ਕੀਤੀ ਹੈ ਕਿ ਇੱਥੋਂ ਦੀ ਮੈਂ 4s ਤੋਂ ਪੂਰੀ ਤਰ੍ਹਾਂ ਭਰੇ ਬਿਨਾਂ ਅੱਗੇ ਚੱਲ ਗਿਆ। ਕ੍ਰੋਮੀਅਮ ਦੇ ਵਿੱਚ ਇਸ ਤਰ੍ਹਾਂ ਹੁੰਦਾ। ਅੱਗੇ ਚੱਲਦੇ ਹਾਂ। ਅੱਗੇ ਆ ਜਾਂਦਾ ਹੈ ਤੁਹਾਡੇ ਕੋਲ ਮੈਂਗਨੀਜ਼, ਉਹਦਾ ਹੁੰਦਾ ਹੈ 25। 1s
2s 2p 3s 3p 4s 3d। चलो पढ़ना शुरू करो। 1 2 3 4 5 6 7 8 9 10 11 ਤੇ 12 13 14 15 16 17 18 19 20 21 22 23 24 25। ਠੀਕ ਹੈ ਜੀ। ਫਿਰ ਆ ਗਿਆ ਤੁਹਾਡਾ ਆਇਰਨ, ਉਹਦਾ ਹੁੰਦਾ ਹੈ 26। ਠੀਕ ਹੈ ਜੀ। चलो जी पढ़ना शुरू करो। 1 2 3 4 5 6 7 8 9 10 11 12 13 14 15 16 17 18 19 20 21 22 23 24 25 ਤੇ ਹੁਣ ਇੱਕ ਰਹਿ ਗਿਆ 26। ਠੀਕ ਹੈ ਜੀ। ਇਹ ਹੋ ਗਿਆ ਆਇਰਨ। ਉਸ ਤੋਂ ਬਾਅਦ ਆ ਗਿਆ ਭਾਜੀ ਤੁਹਾਡਾ ਕੋਬਾਲਟ, ਉਹਦਾ ਹੁੰਦਾ ਹੈ 27। 2s 3p 4s ਤੇ 3d। 1 2 3 4 5 6 7 8 9 10 11 ਤੇ 12 13 14 15 16 17 18 19 20 21 22 23 24 25 26 27। ਠੀਕ ਹੈ ਜੀ। ਇਹ ਹੋ ਗਿਆ। ਉਸ ਤੋਂ ਬਾਅਦ ਕੋਬਾਲਟ ਤੋਂ ਬਾਅਦ ਆ ਜਾਂਦਾ ਹੈ ਨਿਕਲ। ਨਿਕਲ ਦਾ ਹੁੰਦਾ ਹੈ 27। ਠੀਕ ਹੈ ਜੀ। ਉਹਨੂੰ ਕਿਸ ਤਰ੍ਹਾਂ ਲਿਖਾਂਗੇ 28। ਨਿਕਲ ਦਾ ਹੁੰਦਾ 28। 1s 2s 2p 3s 3p 4s 3d। 1 2 ਇਹਦੇ ਥੱਲੇ 3 ਖਾਨੇ, ਇਹਦੇ ਥੱਲੇ 1, ਪੀ ਦੇ ਥੱਲੇ 3, ਐਸ ਦੇ ਥੱਲੇ 1, 5 ਸੀਟਾਂ ਇੱਥੇ। ਠੀਕ ਹੈ ਜੀ। 1 2 3 4 5 6 7 8 9 10 11 12 13 14 15 16 17 18 19 20 21 22 21 22 23 24 25 26 27 ਤੇ 28। ਹੁਣ ਆ ਗਿਆ ਕਾਪਰ। ਇਹਦੇ ਤੇ ਵੀ ਤਾਰਾ ਮਾਰ ਲਓ ਜਿੱਦਾਂ ਕ੍ਰੋਮੀਅਮ ਤੇ ਮਾਰਿਆ ਸੀਗਾ। 29 ਹੁੰਦਾ ਇਹਦਾ। 1s 2s 2p 3s 3p 4s 3d। ਇਹਦੇ ਥੱਲੇ ਇੱਕ ਡੱਬਾ, ਇਹਦੇ ਥੱਲੇ ਇੱਕ ਡੱਬਾ, ਇਹਦੇ ਥੱਲੇ 3 ਡੱਬੇ, ਇਹਦੇ ਥੱਲੇ ਇੱਕ ਡੱਬਾ, ਇਹਦੇ ਥੱਲੇ ਫਿਰ ਪੀ ਦੇ ਥੱਲੇ ਫਿਰ 3 ਡੱਬੇ, ਇਹਦੇ ਥੱਲੇ ਇੱਕ ਡੱਬਾ, ਇਹਦੇ ਥੱਲੇ ਫਿਰ 1 2 3 5 ਡੱਬੇ। 1 2 3 4 5 6 7 8 9 10 11 12 13 14 15 16 17 18 19 20 21 22 23 24 25 26 27 28 29। ਇਸ ਤਰ੍ਹਾਂ ਕਰਨਾ ਹੈ। ਸਮਝ ਲੱਗੀ ਹੈ। ਇੱਥੋਂ ਵੀ ਇੱਕ ਇੱਥੇ ਨਹੀਂ ਪੜਨਾ, ਇੱਥੇ ਪੜਨਾ। ਦੇਖਿਆ ਕ੍ਰੋਮੀਅਮ 'ਚ ਵੀ ਇਸ ਤਰ੍ਹਾਂ ਹੈ ਹੀ। ਉੱਥੇ ਕ੍ਰੋਮੀਅਮ ਤੇ ਕਾਪਰ ਆ ਦੋ ਤੁਸੀਂ ਪੁੱਠੇ ਲਿਖਣੇ। ਐਸ 'ਚ 4s 'ਚ ਨਾਲ 2 ਨਹੀਂ ਲਿਖਣੇ, 4s 'ਚ ਇੱਕ ਇੱਕ ਲਿਖਣਾ। ਇਹ ਤੁਸੀਂ ਯਾਦ ਰੱਖੋ। ਕ੍ਰੋਮੀਅਮ ਤੇ ਕਾਪਰ 'ਚ 4s 'ਚ ਇੱਕ ਇੱਕ ਲਿਖਣਾ ਵਾ। ਠੀਕ ਹੈ ਜੀ। ਹੁਣ ਆ ਗਿਆ ਜੀ ਜ਼ਿੰਕ। ਲਾਸਟ ਆ ਗਈ ਹੈ। ਲਾਸਟ ਕਿਹੜਾ ਆ ਗਿਆ ਹੈ? ਜ਼ਿੰਕ ਆ ਗਿਆ ਹੈ। ਜ਼ਿੰਕ ਦਾ 30 ਹੈ। 1s
2s 2p फिर 3s फिर 3p फिर आ जाएगा 4s फिर आ जाएगा 3d। एक डब्बा ਇਹਦੇ ਥੱਲੇ 3 ਡੱਬੇ, ਇਹਦੇ ਥੱਲੇ ਇੱਕ ਡੱਬਾ, ਇਹਦੇ ਥੱਲੇ 3 ਡੱਬੇ, ਇਹਦੇ ਥੱਲੇ ਇੱਕ ਡੱਬਾ, ਇਹਦੇ ਥੱਲੇ 5 ਡੱਬੇ। ਇਹ ਤਾਂ ਪਤਾ ਹੀ ਆਪਾਂ ਨੂੰ। ਠੀਕ ਹੈ ਜੀ, ਹੁਣ ਭਰਨੇ ਸ਼ੁਰੂ ਕਰਦੇ ਹਾਂ ਇਲੈਕਟ੍ਰੋਨ। ਕਿੱਦਾਂ? 1 2 3 4 5 6 7 8 9 10 11 12 13 14 15 16 17 18 19 20 21 22 23 24 25 26 27 28 29 30। ਸਮਝ ਲੱਗ ਗਈ ਜੇ? ਇਹ ਤੁਹਾਡੀਆਂ ਸਾਰੀਆਂ 30 ਦੀਆਂ 30 ਕਨਫੀਗਰੇਸ਼ਨਾਂ ਕੀ ਹੋ ਗਈਆਂ ਜੇ ਖਤਮ। ਤੇ ਤੁਹਾਨੂੰ ਇੱਕੋ ਗੱਲ ਧਿਆਨ ਰੱਖਣੀ ਹੈ, ਬਾਕੀ ਤੁਸੀਂ ਨਾਰਮਲ ਹੀ ਚੱਲਦੇ ਜਾਣਾ ਹੈ। ਸਿਰਫ ਕ੍ਰੋਮੀਅਮ ਤੇ ਕਾਪਰ ਵਿੱਚ ਤੁਸੀਂ 4s ਦੇ ਵਿੱਚ ਕਿੰਨੇ ਲਿਖਣੇ ਹੈ, 4s ਵਾਲੇ ਖਾਨੇ 'ਚ ਇੱਕੋ ਡੰਡੀ ਮਾਰਨੀ ਹੈ। ਬਾਕੀ ਤੁਹਾਨੂੰ ਮੈਂ ਸਾਰਾ ਲਿਖਾ ਦਿੱਤਾ ਸੀ, ਸਿੱਧਾ ਹੀ ਸੀਕੁਐਂਸ ਚੱਲੀ ਜਾਏਗਾ। ਠੀਕ ਹੈ ਜੀ, ਹੁਣ ਚਲੋ। ਹੁਣ ਇਹ ਜੋ ਤੁਸੀਂ ਭਰਿਆ ਸੀ ਨਾ, ਇਹਨੂੰ ਕਹਿੰਦੇ ਹੈ ਇਲੈਕਟ੍ਰੋਨਿਕ ਕਨਫੀਗਰੇਸ਼ਨ। ਕੀ ਕਹਿੰਦੇ ਹੈ? ਇਲੈਕਟ੍ਰੋਨ। ਇਹ ਡੰਡੀਆਂ ਜਿਹੜੀਆਂ ਤੁਸੀਂ ਮਾਰੀ ਨਾ ਵੱਖੋ ਵੱਖਰੇ ਖਾਨਿਆਂ 'ਚ, ਇਹਨੂੰ ਕਹਿੰਦੇ ਆ ਇਲੈਕਟ੍ਰੋਨਿਕ ਕਨਫੀਗਰੇਸ਼ਨ। ਇਹਦਾ ਡੈਫੀਨੇਸ਼ਨ ਕੀ ਹੁੰਦੀ ਹੈ? ਅਰੇਂਜਮੈਂਟ। ਆਪਾਂ ਅਰੇਂਜ ਕੀਤੇ, ਕੀ ਕੀਤੇ? ਅਰੇਂਜਮੈਂਟ ਆਫ ਇਲੈਕਟ੍ਰੋਨਸ। ਡੰਡੀਆਂ ਕੀ ਹੁੰਦੀਆਂ? ਇਲੈਕਟ੍ਰੋਨ ਇਨ ਡਿਫਰੈਂਟ orbitals in order of increasing energy ਇਹ ਹੁੰਦੀ ਤੁਹਾਡੀ ਇਲੈਕਟ੍ਰੋਨਿਕ ਕਨਫੀਗਰੇਸ਼ਨ। ਮਤਲਬ ਆਪਾਂ ਜੋ ਘੱਟ, ਯਾਨੀ ਕਿ ਸਭ ਤੋਂ ਘੱਟ ਐਨਰਜੀ ਕੀ ਗਾਹੀ 1s ਦੀ ਐਨਰਜੀ ਸਭ ਤੋਂ ਘੱਟ, ਜੋ ਥੱਲੇ ਆਉਂਦੇ ਪਏ ਨਾ ਐਨਰਜੀ ਵਧੀ ਜਾਂਦੀ ਪਈ ਸੀ। ਇਹ ਗੱਲ ਯਾਦ ਰੱਖਣੀ ਹੈ। ਯਾਨੀ ਕਿ ਸਭ ਤੋਂ ਜ਼ਿਆਦਾ ਐਨਰਜੀ ਕਿਹਦੀ ਸੀ? 3d ਦੀ। 3d ਤੋਂ ਘੱਟ ਐਨਰਜੀ ਕਿਹਦੀ? 4s ਦੀ। 4s ਤੋਂ ਘੱਟ ਕਿਹਦੀ? 3p ਦੀ। 3p ਨਾਲੋਂ ਕਿਹਦੀ ਘੱਟ ਸੀ? 3s ਦੀ। 3s ਤੋਂ ਘੱਟ ਕਿਹਦੀ? 2p ਦੀ। 2p ਨਾਲੋਂ ਘੱਟ ਕਿਹਦੀ? 2s ਦੀ। ਸਭ ਤੋਂ ਘੱਟ ਕਿਹਦੀ? 1s ਦੀ। ਇੱਦਾਂ ਜਾਂਦੇ ਪਏ। ਜਿਹੜਾ ਸਭ ਤੋਂ ਘੱਟ ਐਨਰਜੀ ਹੈ ਸਭ ਤੋਂ ਪਹਿਲੇ ਭਰਿਆ, ਫਿਰ ਉਸ ਤੋਂ ਬਾਅਦ, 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 ਫਿਰ ਉਸ ਤੋਂ ਬਾਅਦ। ਇਹ ਹੈਗਾ ਜੀ ਇਲੈਕਟ੍ਰੋਨਿਕ ਕਨਫੀਗਰੇਸ਼ਨ ਦੀ ਪਰਿਭਾਸ਼ਾ। ਠੀਕ ਹੈ ਜੀ, ਸਮਝ ਆ ਗਈ? ਜਿਹੜਾ ਤੁਸੀਂ ਵੱਖੋ ਵੱਖਰੇ ਜਿਹੜੇ ਡੱਬੇ ਬਣਾਏ ਸੀ ਨਾ, ਡੱਬੇ, ਉਹਨਾਂ ਨੂੰ ਆਰਬਿਟਲ ਕਹਿੰਦੇ ਆ। ਕੀ ਕਹਿੰਦੇ ਹੈ? ਆਰਬਿਟਲ। ਠੀਕ ਹੈ ਜੀ, ਚਲੋ ਅਗਲੇ ਲੈਕਚਰ 'ਚ ਮਿਲਦੇ ਹਾਂ ਫਿਰ। ਬਾਏ।